ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਵੈਲਕਮ ਬੈਕ ਟੂ ਮਾਈ ਚੈਨਲ ਦੈਟ ਪੰਜਾਬੀ ਫੈਮਿਲੀ। ਅੱਜ ਬਣਾ ਰਹੇ ਹਾਂ ਅਸੀਂ ਐਪਲ ਕ੍ਰਿਸਪ। ਆਹ ਸਵੀਟ ਡਿਸ਼ ਹੁੰਦੀ ਆ, ਆਈਸਕ੍ਰੀਮ ਨਾਲ ਯੂਜੂਅਲੀ ਸਰਵ ਕਰੀਦੀ ਆ, ਬਟ ਉਹ ਤੋਂ ਬਗੈਰ ਵੀ। ਸੋ ਚਲੋ ਆਪਾਂ ਫਿਰ ਸ਼ੁਰੂ ਕਰੀਏ ਆਪਣੇ ਇੰਗਰੀਡੀਅੰਟਸ ਦੇ ਨਾਲ। ਜਿਹੜੇ ਅੱਜ ਆਪਾਂ ਇੰਗਰੀਡੀਅੰਟਸ ਵਰਤਨੇ ਆ ਉਹ ਹੈਗੇ 1 ਕੱਪ ਬਰਾਊਨ ਸ਼ੂਗਰ ਤੇ 10 ਗਾਲਾ ਐਪਲ, ਉਹ ਤਾਂ ਤੁਸੀਂ ਜਿਹੜੇ ਮਰਜ਼ੀ ਐਪਲ ਵਰਤ ਸਕਦੇ ਆ। ਆਪਾਂ हाफ कप ते 2 चमचे उपर बटर के चाहिए आ। आपां नूं 1 ਜਾਂ 2 चमचे लैमन जूस के चाहिए आ। चुटकी क लूण चाहिए आपां नूं। दालचीनी चाहिए आपां नूं 1 to 3 टीस्पून चाहिए आ। रोल्ड ओट्स चाहिए 1 कप ते आपां नूं फ्लावर चाहिए 2 चमचे। सो आ अपने इंग्रीडिएंट्स आ ते हुण आपां शुरू करदे। हुण आपां वड्डे जे बोल लैना आ ते अपने 3 जिहड़े सेव आ वो आपां हुण कट्टना शुरू करना आ। सो ਆਪਾਂ ਚੱਜ ਨਾਲ ਇਹਨਾਂ ਦੀ ਸ਼ੈਲ ਲਾਉਣੀ ਆ। ਸ਼ੈਲ ਲਾ ਕੇ ਪੀਲਰ ਦੇ ਨਾਲ ਉਹਨਾਂ ਨੂੰ ਕੱਟਣਾ ਆ ਡਾਈਸ ਕਰਕੇ ਛੋਟੇ ਛੋਟੇ ਟੁਕੜਿਆਂ 'ਚ। ਤੇ ਆਪਾਂ ਇੱਕ ਇੱਕ ਇਹਨੂੰ ਤਾਂ ਕਰਨਾ ਆ ਜਿਹੜੇ ਸੇ ਆ ਕਾਲੇ ਨਾ ਪੈਣ। ਜਿੱਦਾਂ ਹੁਣ ਆਪਾਂ ਇੱਕ ਸਾਈਡ ਕੱਟ ਲਿਆ, ਨਾਲ ਹੀ ਮੈਂ ਥੋੜ੍ਹਾ ਜਿਹਾ ਲੈਮਨ ਜੂਸ ਪਾਤਾ। ਜਿੱਦਾਂ ਤੁਸੀਂ ਦੇਖ ਸਕਦੇ ਹੋ ਹੁਣ ਸਾਰੀਆਂ ਸੇ ਕੱਟ ਹੋਏ ਹੋ ਤੇ ਵਾਈਟ ਐਂਡ ਸੇਮ ਦੀਦੇ ਆ, ਬਿਕਾਜ਼ ਆਪਾਂ ਲੈਮਨ ਜੂਸ ਪਾ ਕੇ ਉਹਨਾਂ ਦੀ ਜਿਹੜੇ ਬਲੈਕ ਜਦੋਂ ਹੋਣ ਲੱਗ ਜਾਂਦੇ ਉਹਦਾ ਰੋਕਤਾ ਆਪਾਂ। ਹੁਣ ਆਪਾਂ ਕੀ ਕਰਨਾ, 2 ਚਮਚੇ ਜਿਹੜੇ ਮੈਲਟਡ ਬਟਰ ਦੇ ਆਪਾਂ ਲਾਏ ਆ ਉਹ ਚੰਗੀ ਤਰ੍ਹਾਂ ਆਪਾਂ ਐਪਲਾਂ ਦੇ ਵਿੱਚ ਮਿਕਸ ਕਰ ਦੇਣਾ ਈਵਨਲੀ, ਤੇ ਸਾਰਾ ਕੋਟਿੰਗ ਹੋ ਜਾਵੇ ਸੇਆਂ ਤੇ ਬਟਰ ਦੀ। ਇਸ ਤੋਂ ਬਾਅਦ ਆਪਾਂ ਕੀ ਕਰਨਾ ਆ, ਆਪਾਂ ਐਡ ਕਰਨਾ ਆਪਣੀ ਬਰਾਊਨ ਸ਼ੂਗਰ। ਤੇ ਆਪਾਂ ਬਰਾਊਨ ਸ਼ੂਗਰ ਅਬਾਊਟ 1/4 ਕੱਪ ਬਰਾਊਨ ਸ਼ੂਗਰ, 1/4 ਕੱਪ ਜਿਹਨੂੰ ਕਹੀਦਾ, ਉਹ ਐਡ ਕਰਨੀ ਆ ਬਰਾਊਨ ਸ਼ੂਗਰ। ਆ ਡਾਰਕ ਬਰਾਊਨ ਸ਼ੂਗਰ ਆ, ਤੁਸੀਂ ਲਾਈਟ ਵੀ ਯੂਜ਼ ਕਰ ਸਕਦੇ ਆ, ਉਹ ਥੋੜ੍ਹੀ ਫਿਰ ਤੁਹਾਨੂੰ ਵੱਧ ਯੂਜ਼ ਕਰਨੀ ਪੈਣੀ ਹੈ ਜੇ ਤੁਸੀਂ ਲਾਈਟ ਬਰਾਊਨ ਸ਼ੂਗਰ ਪਾਵਾਂਗੇ। ਸੋ ਇਹਨਾਂ ਨੂੰ ਚੱਜ ਨਾਲ ਮਿਕਸ ਕਰਕੇ ਆਪਾਂ ਐਡ ਕਰਨਾ 2 ਚਮਚੇ ਆਲ ਪਰਪਸ ਫਲਾਵਰ ਦੇ, ਜਸਟ ਰੈਗੂਲਰ ਮੈਦਾ ਜਿਹਨੂੰ ਆਪਾਂ ਕਹਿ ਦਈਦਾ, 2 ਚਮਚੇ ਐਡ ਕਰਨੇ ਆ। ਤੇ ਜਦੋਂ ਵੀ ਕੁਛ ਐਡ ਕਰਨਾ ਮੇਕ ਸ਼ੋਰ ਚੱਜ ਨਾਲ ਮਿਕਸ ਹੋਇਆ ਹੋਣਾ ਚਾਹੀਦਾ। ਤੇ ਆਪਾਂ 3/4 ਦਾਲਚੀਨੀ ਸਿਨੇਮਨ ਪਾਉਣਾ। ਮੈਂ ਥੋੜ੍ਹਾ ਵੱਧ ਸਿਨੇਮਨ ਪਾਇਆ ਹੈ, ਮੈਂ ਤਾਂ ਥੋੜ੍ਹਾ ਵੱਧ ਪਾਇਆ, ਥੋੜ੍ਹਾ ਮੈਨੂੰ ਜ਼ਿਆਦਾ ਸਿਨੇਮਨ ਟੇਸਟ ਪਸੰਦ ਆ। ਤੇ ਆਲਸੋ ਆਪਾਂ ਐਡ ਕਰ ਦੇਣਾ 1 ਜਾਂ 2 ਚੁੰਡੀ ਲੂਣ ਦੀ, ਤੇ ਛੋਟਾ ਜਿਹਾ ਪਿੰਚ ਦੀ ਲੋੜ ਆ, ਜ਼ਿਆਦਾ ਨਹੀਂ। ਥੋੜ੍ਹਾ ਫਲੇਵਰ ਕੱਢ ਦਿੰਦਾ ਆ ਐਪਲ ਦੇ ਸਾਰੇ ਫਲੇਵਰ ਜਿਹੜੇ ਆਪਾਂ ਪਾਏ ਆ, ਲੂਣ ਨੇ ਸਾਰਾ ਫਲੇਵਰਫੁਲ ਬਣਾ ਦੇਣਾ। ਇਹਨਾਂ ਨੂੰ ਮਿਕਸਚਰ ਨੂੰ ਸਾਰਾ ਕੁਛ ਮਿਕਸ ਕਰਕੇ ਟਿਕਾ ਦੇਣਾ ਪਾਸੇ 'ਤੇ। ਵੱਖਰੇ ਬੋਲ ਦੇ ਵਿੱਚ ਆਪਾਂ 1/2 ਕੱਪ ਮੈਦਾ ਆਲ ਪਰਪਸ ਫਲਾਵਰ ਪਾਉਣਾ ਆ। ਉਸ ਤੋਂ ਬਾਅਦ ਆਪਾਂ ਆਪਣੇ ਓਟਸ ਲੈਣੇ ਆ ਤੇ 1 ਕੱਪ ਓਟਸ ਵਰਤਣੇ ਆ। ਤੁਸੀਂ ਥੋੜ੍ਹਾ ਵੱਧ ਵਰਤ ਸਕਦੇ ਆ, ਜੇ ਤੁਹਾਡਾ ਜੀ ਕਰਦਾ ਥੋੜ੍ਹਾ ਜ਼ਿਆਦਾ ਓਟਸ ਹੀ ਹੋਵੇ ਤੇ ਥੋੜ੍ਹੀ ਰੇਸ਼ੀਓ ਘੱਟ ਜਾਂਦੀ ਆ, ਬਸ ਥੋੜ੍ਹਾ ਜਿਹਾ ਐਡ ਕਰ ਸਕਦੇ ਆ। ਓਟਸ ਐਡ ਕਰਕੇ ਆਪਾਂ ਆਲ ਪਰਪਸ ਫਲਾਵਰ ਚੱਜ ਨਾਲ ਮਿਕਸ ਕਰਨਾ, ਸਾਰੀ ਕੋਟਿੰਗ ਹੋ ਜਾਵੇ ਆਲ ਪਰਪਸ ਫਲਾਵਰ ਦੀ ਓਟਸ ਦੇ ਨਾਲ। ਉਸ ਤੋਂ ਬਾਅਦ ਹੁਣ ਆਪਾਂ ਜਿਹੜੀ ਐਡ ਕਰਨੀ ਆ ਬਰਾਊਨ ਸ਼ੂਗਰ, 3/4 ਕੱਪ ਆਫ ਬਰਾਊਨ ਸ਼ੂਗਰ। ਉਹੀ ਡਾਰਕ ਬਰਾਊਨ ਸ਼ੂਗਰ ਆਪਾਂ ਵਰਤਣੀ ਆ, 3/4 ਕੱਪ ਆਪਾਂ ਪਾਉਣੀ ਆ। ਤੇ ਉਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਆਪਾਂ ਕਰਨਾ ਆ ਸਾਰਾ। ਥੋੜ੍ਹੀ ਸਟਿਕ ਹੁੰਦੀ ਆ ਬਰਾਊਨ ਸ਼ੂਗਰ, ਸੋ ਚੱਜ ਨਾਲ ਆਪਾਂ ਮਿਕਸ ਕਰਕੇ ਸਾਰੀ ਈਵਨਲੀ ਕੋਟਿੰਗ ਕਰਨੀ। ਉਸ ਤੋਂ ਬਾਅਦ ਆਪਾਂ 1 ਟੀਸਪੂਨ ਸਿਨੇਮਨ ਪਾਉਣਾ। ਇੱਥੇ ਤੁਸੀਂ ਦੇਖ ਸਕਦੇ ਮੈਂ ਥੋੜ੍ਹਾ ਵੱਧ ਟੀਸਪੂਨ ਤੋਂ ਵੱਧ ਪਾਇਆ, ਮੈਂ ਥੋੜ੍ਹਾ ਜ਼ਿਆਦਾ ਸਿਨੇਮਨ ਹੀ ਲਾਈਕ ਕਰਦੀ ਹਾਂ। ਅਤੇ ਆਪਾਂ 1/4 ਟੀਸਪੂਨ ਲੂਣ ਪਾਉਣਾ, 1/4 ਟੀਸਪੂਨ, ਜ਼ਿਆਦਾ ਨਹੀਂ ਪਾਉਣਾ, ਤੁਸੀਂ ਘੱਟ ਪਾ ਸਕਦੇ ਜੇ ਤੁਸੀਂ ਚਾਹੁੰਦੇ ਨਹੀਂ ਬਿਲਕੁਲ ਵੀ ਲੂਣ। ਜਦੋਂ ਸਾਰਾ ਕੁਛ ਮਿਕਸ ਹੋ ਜਾਊਗਾ ਆਪਾਂ ਆਪਣਾ 1/2 ਕੱਪ ਆਫ ਠੰਡਾ ਕੋਲਡ ਬਟਰ ਲੈਣਾ ਆ। ਜ਼ਿਆਦਾ ਫਰੋਜ਼ਨ ਨਹੀਂ ਹੋਣਾ ਚਾਹੀਦਾ, ਜਸਟ ਫਰਿੱਜ 'ਚੋਂ ਕੱਢਿਆ ਹੋਇਆ ਕੋਲਡ ਹੋਣਾ ਚਾਹੀਦਾ। ਸੋ ਇਹਨੂੰ ਮੈਂ ਕੀ ਕੀਤਾ, ਮੈਂ ਇਹਨਾਂ ਨੂੰ ਸਲਾਈਸਿਸ ਕੱਟ ਕੇ ਕਿਊਬਸ ਕੱਟੇ ਆ, 1/2 ਇੰਚ ਬਾਈ 1/2 ਇੰਚ ਕਿਊਬ ਹੋ ਗਏ। ਛੋਟੇ ਛੋਟੇ ਕਿਊਬਸ ਈਜ਼ੀਅਰ ਥੋੜ੍ਹੇ ਰਹਿੰਦੇ ਆ ਮਿਕਸ ਕਰਨੇ, ਬਿਕਾਜ਼ ਆਪਾਂ ਮਿਕਸ ਕਰਨਾ ਇਹਨੂੰ ਚੱਜ ਨਾਲ। ਜੇ ਵੱਡੇ ਕਿਊਬ ਰੱਖੋਗੇ ਓਬਵੀਅਸਲੀ ਥੋੜ੍ਹਾ ਜ਼ਿਆਦਾ ਤੁਹਾਨੂੰ ਮਿਹਨਤ ਕਰਨੀ ਪੈਣੀ ਆ ਬ੍ਰੇਕ ਡਾਊਨ ਕਰਨੀ। ਸੋ ਆਪਾਂ ਚੱਜ ਨਾਲ ਇਹਨਾਂ ਨੂੰ ਕੱਟ ਕੇ ਮਿਕਸ ਹੁਣ ਕਰਨਾ ਆ। ਤੁਸੀਂ ਹੱਥ ਨਾਲ ਮਿਕਸ ਕਰ ਸਕਦੇ ਆ, ਸਪੈਚੂਲਾ ਨਾਲ ਮਿਕਸ ਕਰ ਸਕਦੇ ਆ, ਜਿੱਦਾਂ ਮਰਜ਼ੀ, ਬਸ ਆਪਾਂ ਕੰਪਲੀਟਲੀ ਮਿਕਸ ਕਰਨਾ ਆ। ਜਦੋਂ ਆ ਮਿਕਸ ਹੋ ਜਾਊਗਾ ਆ ਥੋੜ੍ਹਾ ਇੱਦਾਂ ਦਾ ਲੱਗੂਗਾ
क्रम्बली तो थोड़ा कट्ठा लड्डू भी बन जाता पर भुर भी जाता है, ज़्यादा हार्ड भी नहीं होना चाहिए। हुण आपां की करते हैं असैंबल करते हैं। आपां नॉन स्टिक पैन दे विच थल्ले लाइनिंग लाउण दी लोड़ नहीं, जां तुहानूं पार्चमेंट पेपर जां बटर कुछ नहीं लाउण दी लोड़, आपकी शुगर ने कोटिंग कर देनी। हुण एप्पल मिक्सचर के उपर आपां जिहड़ी ओट्स की टॉपिंग बनाई है वो क्रम्बल कोट उपर पाउणा है ईवनली। जो क्रम्बल कोट पा लिया आपां ओवन च पाउणा है। हुण इनू 350 डिग्रीज ते 30 मिनट्स लिए आपां बेक करना है। बेक करके थोड़ा गोल्डन ब्राउन उपर हो जाएगा, थानू पता लग जू रेडी है। मैं 2 इंच बाई 2 इंच कट्टे पीस, वो इन्ना फुलफिलिंग होंदा है, तुसीं छोटे कटने कट लो ते आइसक्रीम दे नाल सर्व करके खा सकते हैं, गर्म गर्म ठंडा खा सकते हैं, थोड़ी मर्जी है। तो आ हैगा अपना एप्पल क्रिस्प। जो थानू वीडियो पसंद आई है जरूर लाइक करियो, शेयर करियो, सबसक्राइब करियो ते बैल आइकॉन नू जरूर दबियो। आ वीडियो देखने नू थैंक यू सो मच। अगली वीडियो ते आपां मिलदे हां हुण।